सत श्री अकाल वीर जी, मैं थारा गला गलाकड़ परमजीत लाडा लाडा डिस्कशन रेडियो प्रोग्राम के विच मैं कर रहा सारिआं का निघा स्वागत। अज दीआं बड़ीआं खबरां थारे गल करांगा मैं सांझीआं वीर, जितने मेरे वीर भैण भाई मारे प्रोग्राम सुना सारिआं का करां धन्नवाद। अज की बड़ी खबरां ते पहला पंजाबी ब्लॉगर के उपर जाकर जरूर चैनल नूं सबसक्राइब करो, जित्थां पंजाबी खबरां यो पंजाबी कमेडी प्रोग्राम थारे खातर आप रोज़ नवे लियावें लिया का चुटकले चाहे कहानियां बहुत कुछ पाहां इसके उपर अगे आने वाले दिनों में होर बहुत कुछ थारे खातर लेकर आवेंगे। बड़िया खबरों की बातचीत करेंगे, जिथा कल पूछा था भी लाइट कित्थे जा रही कित्थे आ रही सारे ने भीर दस्या, इसके बिच में यो कह लो मानसे ते मानसे वाले ने कहा कहा भी खबर वधिया होव बहुत चंगिया होव। उत्था ही मलकीत सिंह की बात करा, वह कह रहे जी कणक का सीजन चल रहा है इस करका यो लाइट कट लग रहा। राम सिंह ने कहा भी 24 घंटे भी ला रहा, यो 24 घंटे लाइट आ रही, मतलब यो कह लो भी अलग अलग कुलदीप कुमार हो गया बलवंत कौर इन्होंने भी अपनी यो कह लो सलाह दसी भी उन्होंने विचार दसिया सारे का साझा करया। गगन सैनी साहब ने भी अपनी बात रखी और उत्था ही यो कह लो संधु साहब की बात कर लियो, सरपंच साहब की बात कर लियो, समित धमाण साहब की बात कर लियो और इसके गैल गैल होर मेरे बहुत वीर भैन भाई परविंदर पधेर साहब की बात कर लो, करम सिंह की बात कर लियो, यो समिंदरजीत सिंह इनका भी यो मन आया वा मैसेज जेडे मेरे पर लिस्टा पहुँचियाँ और गुरचरण सिंह की बात कर लियो, सिकंदर सिंह की बात कर लियो, डीजी साहब की बात कर लियो, गुरनाम कौर इन्होंने भी अपने विचार दसे, रंजीत माही साहब ने अपना विचार सारे नाल सांझे करे और सुशील पाल की बात कर लियो, रंधावा साहब की बात कर लियो, अरोड़ा साहब की बात कर लियो, सरबजीत कौर, गुरजीत कौर, जसपाल, गुरबचन सिंह और इसके गैल गैल मनिंदर सिंह होर मेरे वीर भैन भाई जिन्ह के नौ रह गए सारे, मतलब बहुत प्यार सत्कार देने वाले वीर जेड़े मतलब यो कह लो भीर अपने विचार भर साझे कर रहे। पर उत्थे ये खबर की बात करा जिथा अज प्रोग्राम थोड़ा लेट आया थारे खातर कोई टैक्नीकल इशू था और भीर मेरा दिल करा रोज़ सो पाने पर क्या करा भीर रजे में बहुत मेरे पा कल फिल्म की शूटिंग पंजाबी न्यूज़ ब्लॉगर वाली करन गए तो लाडे के पै गई धरन, ये धरन कढ़ाने वाला काम कल बहुत वधिया कमेडी शो कर तैयार थारे पाता यो जलदा रहा उसके उपर। और खबर की बात सीएम खट्टर हरियाणा का सीएम खट्टर यो कह रहा कहा जे भाखड़े की मेन लाइन टुट गई कहा पंजाब तो डुबेगा हरियाणा सोके में मर जाएगा सोका पै जाएगा हरियाणा के बिच। वैसे भी चलो बहुत सत्कारयोग बजुर्ग बंदा इस तरह के शब्द बोलता मैं वैसे चंगा नहीं लगता भीर, देखो कहा भी बंदे की इज्जत बंदे के हाथ में होगा, जिस तरह की इज्जत बंदा करेगा उस तरह की करा लेगा, यो काम हो रहा मतलब यो कह लो भी पंजाब नू खत्म करने गया यो कोई चाल हो सका यो भी हो सका भी कोई प्रोग्राम इन्होंने तैयार कराया वा हो भी पंजाब के लोगों को वैसे ही इस तरह के बयान सुनकर खबरदार रहने की लोड़। मैं तो यही कहा भी यो जो कह रहे भी जो लैंड टुट गई तो पंजाब डुब जाएगा हरियाणा के बिच में सोका पै जाएगा यो बात यो कह रहा यो पता नहीं भीर इनका तबार कोई नहीं, क्योंकि लीडर भीर जब भी कोई बयान दे हाँ इसके बिच में बहुत बड़ी कोजी कोई राजनीति हुआ भीर कोई ना कोई बड़ी बात इसके बिच में छुपी भी हुआ जो अपन दिखती नहीं। और भीर बाकी जे पंजाब हरियाणा के लोगों का सबर टुट गया यो कदे खट्टर साहब ने सोचा नहीं भी जे पंजाब और हरियाणा के लोगों का सबर टुट गया फिर क्या होगा, कदे सोचा इसके बारे में जे गंगा का किनारा टुट गया हरियाणा वाले पासे नूं फिर क्या होगा, कदे यो खट्टर साहब ने सोचा है फिर कहाँ भी लोग माड़े जी हरियाणा वाले ने की करना पंजाब वाले ने क्या करना इन चीज़ों के उपर राजनीति शुरू होगी भीर। अरे हरियाणा केड़ा भीर दसो भी हरियाणा एवरेस्ट की चोटी पर थोड़ी बसया वा भी जो उत्था पानी नहीं जाएगा, जे पंजाब डुबेगा फिर आले दुआले वाले भी तो डुबेंगे भीर, यो कि चक्कर में घूम रहा भीर है। बाकी यो बद क्लीयर कट कह दिया भाई यो जो डैम यो अंग्रेजा के जमाने का बनया वा भीर, जे थारे सरकार के टाइम का बनया वा हुंदा फिर आप गरंटी नहीं ले सकते भीर, क्योंकि अज भी हिमाचल की बात करा हिमाचल के बिच में रेल लाइन पाई भी हिमाचल के बिच में अज भी पुल जड़े बनाए वे अंग्रेजा के टाइम के बने वे उन्होंने पुलों के उपरे रेलगड्डिया जा रही भीर,
ਜੋ ਕਿਹੜੇ ਕਿਹੜੀਆਂ ਬਾਤਾਂ ਕਰਾਂ ਜੀ, ਉਹ ਡੈਮ ਵੀ ਅੰਗਰੇਜ਼ਾਂ ਦੇ ਟਾਈਮ ਕਾ ਬਣਿਆ ਵਾ, ਇਹ ਉਹ ਛੇਤੀ ਟੁੱਟਦਾ ਨਹੀਂ। ਔਰ ਜੇ ਹੁਣ ਕੀ ਸਰਕਾਰ ਕਾ ਬਣਾਇਆ ਵਾ ਹੁੰਦਾ, ਫਿਰ ਕੈਪ ਦਾ ਤੇੜਾ ਤੂੜਾ ਆ ਜਾਂਦੀ ਆ ਵੀਰ, ਇਸਕੀ ਕੋਈ ਗਰੰਟੀ ਹੈ ਨਹੀਂ ਜੀ। ਔਰ ਉੱਧਰ ਪੰਜਾਬ ਦੇ ਵਿੱਚ ਮਾ ਕਹਿ ਜੀ, ਸ਼ਰਾਬ ਕੀ ਵਿਕਰੀ ਲੈ ਕੇ ਆਮ ਲੋਕਾਂ ਕੇ ਸੁਝਾਅ ਮੰਗੇ ਪੰਜਾਬ ਕੇ ਮੁੱਖ ਮੰਤਰੀ ਜੋ ਭਗਵੰਤ ਮਾਨ ਨੇ। ਚਲੋ ਭਗਵੰਤ ਮਾਨ ਆਪਣੇ ਹਿਸਾਬ ਗੱਲ ਸਿਆਸਤ ਸ਼ੁਰੂ ਕਰਨ ਲੱਗ ਗਿਆ, ਪਰ ਕਿਤੇ ਨਾ ਕਿਤੇ ਜੋ ਕਹਿ ਲਓ ਵੀ ਪਹਿਲਾ ਸੁਝਾਵ ਜੋ ਮਤਲਬ ਝੰਡੇ ਕਾ ਬਣਾ, ਪਹਿਲਾ ਸੁਝਾਵ ਝੰਡੇ 'ਤੇ ਲਿਓ। ਔਰ ਇਹ ਜੋ ਕਹਿ ਸਕਾਂ ਕਿ ਮੂੰਗਫਲੀ ਤੋਂ ਵਾਹੀ ਲਿਫਾਫਾ ਬਦਲ ਗਿਆ, ਮੂੰਗਫਲੀ ਇਸਕੇ ਵਿੱਚ ਮੈਂ ਵਾਹੀ ਲਿਫਾਫਾ ਬਦਲ ਗਿਆ। ਰਾਜ ਸਭਾ ਮੈਂਬਰ ਬਣਾਉਣ ਜਦ ਬਣਾਉਣੇ ਤਾਂ ਜਾਤੋ ਥਾਨਾ ਕਿਸੇ ਦੀ ਸਲਾਹ ਲਈ ਨਹੀਂ, ਈਵ ਥੰਮ ਲੋਕਾਂ ਦੇ ਜੋ ਡਰਾਮੇ ਕਰ ਕਰਕੇ ਕਿਹਾ ਖੇਡਲਾ ਖੇਡ ਰਹੇ ਥੰਮ ਹੈ, ਲੋਕਾਂ ਨੇ ਤੁਹਾਨੂੰ ਜਿਹੜੀਆਂ ਕੰਮ ਨੂੰ ਵੋਟ ਪਾਈ ਥੰਮ ਆਹ ਕੰਮ ਕਰੋ ਹੈ, ਜੋ ਕਿਹੜੇ ਚੱਕਰਾਂ ਵਾ ਲੋਕਾਂ ਨੂੰ ਰੋਜ਼ ਕੋਈ ਨਾ ਕੋਈ ਚੱਕਰ ਪਾ ਦਿਆਂ, ਜੋ ਪੂਰਾ ਟੈਲੀਫੋਨ ਕਰੋ ਉੱਥਾ ਟੈਲੀਫੋਨ ਕਰੋ, ਰਾਜ ਸਭਾ ਕੀ ਮੈਂਬਰੀ ਦੇਣ ਲੱਗੇ ਲਾਲੇ ਨੇ ਪੁੱਛਿਆ ਕਿਸੇ ਨੂੰ ਹੈ, ਈਵ ਡਰਾਮੇ। ਹਰਿਆਣੇ ਕੇ ਵਿੱਚ ਵਾ ਸਸਤੀ ਸ਼ਰਾਬ, ਪੰਜਾਬ ਵਾਲੇ ਤਾਂ ਹਰਿਆਣੇ ਦੇ ਲੈਣੇ ਢੋ ਢੋ ਕਾ, ਵਧੀਆ ਕੁਆਲਿਟੀ ਦਾਰੂ ਰੱਖੋ, ਦਾਰੂ ਸਸਤੀ ਕਰੋ ਜੇ ਦਾਰੂ ਕੀ ਬਾਤ ਪੁੱਛਾਂ। ਦੀਪੂ ਵਾ ਕਣਕ ਦੇਣੀ ਜੋ ਬੰਦ ਕਰ ਦਿਓ, ਘਰ ਘਰ ਸ਼ਰਾਬ ਦੀਆਂ ਬੋਤਲਾਂ ਦੇਣੀਆਂ ਸ਼ੁਰੂ ਕਰ ਦਿਓ। ਭਗਵੰਤ ਮਾਨ ਕੀ ਜੇ ਬਾਤ ਕਰਾਂ ਵੀ ਬਚਪਨ ਤੇ ਪੰਜਾਬ ਕੇ ਰੋਮ ਰੋਮ ਕਹਿ ਲਈਓ ਵਾਕਬ, ਇਸ ਨੂੰ ਕਿਆ ਪਤਾ ਨਹੀਂ। ਚਲੋ ਜੇ ਦਿੱਲੀ ਦਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੋ ਸਲਾਹ ਮੰਨਦਾ, ਫਿਰ ਆਪਾਂ ਕਹਿ ਵੀ ਦਿੰਦੇ ਵੀ ਚਲੋ ਭਾਈ ਕੇਜਰੀਵਾਲ ਨੂੰ ਪੰਜਾਬ ਕੇ ਬਾਰੇ ਮੈਂ ਪਤਾ ਨਹੀਂ। ਪਰ ਸ਼ਰਾਬ ਸਸਤੀ ਜੋ ਪੀਣ ਵਾਲੇ ਕਹਿ ਰਹੇ, ਸਸਤੀ ਕਰੋ, ਚੰਗੀ ਦਾਰੂ ਕਰੋ, ਤਾਂ ਜੋ ਪੰਜਾਬ ਕੇ ਵਿੱਚ ਮੈਂ ਤਾਂ ਨਸ਼ਾ ਪੂਰੀ ਤਰ੍ਹਾਂ ਖਤਮ ਹੋ ਜਾਵੇ। ਪਰ ਇਹ ਬਾਤ ਪੱਕੀ ਵੀਰ, ਜਿਸ ਨੇ ਚਿੱਟਾ ਪੀਣਾ ਵਾ ਚਿੱਟਾ ਹੀ ਪੀਵੇਗਾ, ਜਿਹਨੇ ਦਾਰੂ ਪੀਣੀ ਦਾਰੂ ਪੀ, ਜਿਹੜੇ ਬੀਅਰ ਪੀਵੇ ਬਿਊਰੇ ਪੀਵਾਂ, ਇਸ ਤਰ੍ਹਾਂ ਜੋ ਸਸਤੀ ਮਹਿੰਗੀ ਨਾਲ ਨਹੀਂ ਦਾਰੂ, ਜੋ ਕੋਈ ਨਸ਼ਾ ਬੰਦ ਹੁੰਦਾ ਪੰਜਾਬ ਕੇ ਵਿੱਚ। ਹੋਮ ਡਿਲੀਵਰੀ ਸ਼ੁਰੂ ਕਰ ਦਿਓ, ਇਹ ਡਰਾਮੇ ਕਰਨੇ ਮੈਂ ਉਹ ਗੱਲ ਵੀ ਉਹ ਬੰਦੇ ਸਭ ਤੋਂ ਮੂਹਰੇ ਨਿਕਲਦੇ ਜਾ ਰਹੇ, ਉਹ ਤਾਂ ਦਿੱਲੀ ਵਾਲਿਆਂ ਨੂੰ ਮਾਰ ਦੇਣ ਲੱਗ ਗਏ, ਰੂੜੀ ਮਾਰ ਕਾ ਕੀ ਵੀ ਆਗਿਆ ਦਓ ਫਿਰ ਹੈ। ਇੱਥੇ ਪਤਾ ਲੱਗ ਰਿਹਾ ਬਈ ਯੋ ਮਾਰੇ ਪੰਜਾਬ ਕਾ ਮੁੱਖ ਮੰਤਰੀ ਖੁਦ ਫੈਸਲੇ ਲੈਣ ਕੇ ਯੋਗ ਹੈ ਜਾਂ ਨਹੀਂ, ਜਿਹੜਾ ਲੋਕਾਂ ਦੇ ਸਲਾਹ ਲੈਵੇਗਾ ਕੰਮ ਕਰ ਰਿਹਾ, ਲੋਕਾਂ ਦੇ ਸਲਾਹ ਲੈ ਰਿਹਾ ਬਈ ਯੋ ਵੀਰ ਕਿਆ ਕਰਾਂ ਕਿਆ ਕਰਾਂ। ਔਰ ਬਾਕੀ ਮੇਰੇ ਹਿਸਾਬ ਗੱਲ ਜਿਸ ਤਰ੍ਹਾਂ ਰਾਸ਼ਨ ਘਰ ਘਰ ਵੰਡਣੇਗਾ ਇਹਨਾਂ ਨੇ ਫਾਇਦਾ ਲਿਆ, ਜੋ ਇਸ ਤਰ੍ਹਾਂ ਹੀ ਫਿਰ ਦਾਰੂ ਵੀ ਘਰ ਘਰ ਵੰਡੋ ਤਾਂ ਜੋ ਸ਼ਰਾਬੀ ਬੰਦੇ ਸੁਰੱਖਿਅਤ ਰਹਿਣ, ਦਾਰੂ ਪੀ ਕੇ ਐਕਸੀਡੈਂਟ ਹੋ ਜਾ, ਸੜਕਾਂ ਮੈਂ ਜਾਵਾਂ ਠੇਕੇ ਵਾ, ਆਉਂਦੇ ਵੀ ਦਾਰੂ ਪੀ ਕੇ ਗਿਰ ਜਾ, ਘਰਾਂ ਦਾਰੂ ਮਿਲੇਗਾ ਲਾ, ਘਰਾਂ ਬਹਿ ਕੇ ਆਰਾਮ ਗੱਲ ਹੈ, ਟਮਾਟਰਾਂ ਗੱਲ ਹੈ, ਪਿਆਜ਼ਾਂ ਗੱਲ ਬਹਿ ਕੇ ਪੀ ਲੇਗਾ। ਔਰ ਨੀਲੇ ਕਾਰਡ ਵਾਲਿਆਂ ਨੂੰ ਮੇਰੇ ਹਿਸਾਬ ਗੱਲ ਸਰਕਾਰ ਨੂੰ ਹਰ ਮਹੀਨੇ 4 ਬੋਤਲਾਂ ਫਰੀ ਦਾਰੂ ਕੀਆਂ ਗਰੀਬਾਂ ਨੂੰ, ਤਾਂ ਜੋ ਗਰੀਬੀ ਖਤਮ ਹੋ ਸਕੇ, ਕਿਉਂ ਗਰੀਬ ਬੰਦਾ ਦਿਹਾੜੀ ਕਰਾ ਸ਼ਾਮ ਨੂੰ ਅਸੀਂ ਪੈਸੇ ਗੇ ਪਊ ਵਾਲੇ ਕਾ ਪੀ ਲਾ, ਇਹ ਜੇ 4 ਬੋਤਲਾਂ ਜੋ ਮਹੀਨੇ ਗਿਆ ਇਹਨਾਂ ਨੂੰ ਕਰ ਦੇਗੇ ਵੀਰ ਗਰੀਬ ਬੰਦਾ, ਫਿਰ ਇਹੋ ਮੈਨੂੰ ਲੱਗ ਰਿਹਾ ਵੀ ਗਰੀਬੀ ਵੀ ਖਤਮ ਹੋ ਸਕਾ। ਬਾਕੀ ਦਾਰੂ ਵੀ ਬੋਤਲ ਗੱਲ ਭੂਜੀਆ ਵੀ ਬਣਾ, ਇੱਕ ਪੈਕਟ ਭੂਜੀਆ ਦਓ, ਕਿਉਂਕਿ ਵੀਰ ਪੈਸੇ ਪੂਸੇ ਇਕੱਠੇ ਕਰ ਲਾ, ਬੋਤਲ ਕਾ ਹੀਲਾ ਕਰ ਲਾ, ਬਾਅਦ ਮੈਂ ਭੂਜੀਆ ਜੋਗੇ ਪੈਸੇ ਨਹੀਂ ਵੱਧਦੇ। ਔਰ ਨਾਲੇ ਸਰਕਾਰ ਜਿਹੜੇ ਕੰਮ ਨੂੰ ਬਣਾਏ ਵੀ ਥੰਮ, ਬਿਜਲੀ ਕੇ ਬਿੱਲਾਂ ਬਾਰੇ ਸੋਚੋ, ਉਸ ਕਾ ਕਿਆ ਕਰਨਾ, ਲੋਕਾਂ ਦਾ ਥਾਨਾ ਧੂੰਆਂ ਕੱਢਦਾ ਲਾ ਲਾ ਕੇ ਬਿਜਲੀ ਕੇ ਕੱਟ, ਹਾਲੇ ਤਾਂ ਵੀਰ ਅਪ੍ਰੈਲ ਮਈ ਜੂਨ ਜੁਲਾਈ ਅਗਸਤ ਇਹ 4-5 ਮਹੀਨੇ ਤਾਂ ਲੋਕਾਂ ਦਾ ਫਿਰ ਇਹੋ ਹਿਸਾਬ ਕਰੋ, ਲੋਕਾਂ ਦੀ ਹਾਲਤ ਖਰਾਬ ਹੋ ਜਾਏਗੀ ਵੀਰ। ਔਰ ਮੇਰਾ ਇਹੀ ਸੁਝਾਅ ਵੀ 100 ਜਾਂ 150 ਦੀ ਬੋਤਲ ਕਰ ਦਿਓ, ਤਾਂ ਜੋ ਆਂਡੇ ਵਾਲੀ ਰੇਹੜੀਆਂ ਦੇ ਉੱਪਰ ਜਿਹੜੇ ਲੋਕ ਖੜ੍ਹੇ, ਇਨਕੀ ਆਮਦਨੀ ਵੀ ਵੱਧ ਸਕੇ। 1,000 ਰੁਪਇਆ ਮਹੀਨਾ ਇਹਨਾਂ ਨੇ ਹਾਲੇ ਤੱਕ ਦਿਆ ਨਹੀਂ, ਇਹੋ ਚੀਜ਼ਾਂ ਪੁੱਛੀ ਜਾਂ, ਹਰ ਐਤਵਾਰ ਫਰੀ ਬੀਅਰ ਦਿਓ, ਇੱਕ ਪੀਸ ਬੀਅਰ ਕਾ ਜਿਹੜਾ ਮਤਲਬ ਹਰ ਐਤਵਾਰ, ਮਤਲਬ ਜੇ ਥੰਮ ਬਿਜਲੀ ਫਰੀ ਨਹੀਂ ਦੇ ਸਕਦੇ, 1,000 ਰੁਪਇਆ ਨਹੀਂ ਦੇ ਸਕਦੇ, ਫਿਰ ਹਰ ਐਤਵਾਰ ਇੱਕ ਬੀਅਰ ਦੀ ਬੋਤਲ ਤਾਂ ਦਿਓ, ਅਗਲਾ ਚੀਲਡ ਕਰਕੇ ਪੀ ਸਕੇ। 3 ਕਰੋੜ ਪੰਜਾਬੀਆਂ ਨੂੰ ਤਾਂ ਝੰਡੇ ਨੇ ਮੁੱਖ ਮੰਤਰੀ ਬਣਾ ਦਿਆ, ਇਹ ਸਲਾਹ ਮੁੱਖ ਮੰਤਰੀ ਦੇਵੇਗੇ ਦੱਸ ਹੈ, ਇਹ ਬੁਲਾ ਦਿਓ ਅਖਬਾਰ ਮਾਂ ਗੁਜਰਾਤ ਕਿਆ ਵਾਂ, ਪੰਜਾਬ ਕੇ ਵਿੱਚ ਮਾਂ ਦਾਰੂ ਦਾ ਮਸਲਾ ਮਾਨਾ ਕਰਿਆ ਹੱਲ, ਕਿਉਂਕਿ ਇਹਨਾਂ ਦਾ ਫੋਕਸ ਗੁਜਰਾਤ ਹਿਮਾਚਲ ਪ੍ਰਦੇਸ਼। ਚਲੋ ਖੈਰ ਬਾਕੀ ਇਸਕੇ ਗੱਲ ਗੱਲ ਅਗਲੀ ਖਬਰ ਕੇ ਉੱਪਰ ਚਲਾਂ। ਨਵਜੋਤ ਸਿੰਘ ਸਿੱਧੂ ਦਾ ਬਿਆਨ ਕੱਲ੍ਹ ਨਿਕਲ ਕੇ ਆਇਆ, ਕਹਾ ਮੈਂ ਅਹੁਦਿਆਂ ਵਾਸਤੇ ਕੁਰਸੀ ਛੱਡਤੀ, ਕਹਾ ਅਹੁਦੇ ਨਹੀਂ ਮੈਂ ਲੈਣੇ, ਮੈਂ ਕੁਰਸੀ ਛੱਡੀ, ਪਰ ਗੁਰੂ ਕੇ ਹੱਕ ਮੈਂ ਸੱਚ ਕੀ ਲੜਾਈ ਕਦੇ ਨਹੀਂ ਛੱਡੀ। ਇਹ ਵਾ ਨਵਜੋਤ ਸਿੰਘ ਸਿੱਧੂ ਕਹਿ ਰਿਹਾ, 10 ਮਿੰਟ ਤੋਂ ਸਿੱਧੂ ਸਾਹਿਬ ਕੀ ਸਮਝੋ ਨਹੀਂ ਭਰਾਵਾ, ਜਾਣਦੇ ਜਾਣ ਨੂੰ ਤਾਂ ਉਹ ਕਿਆ ਬਾਤਾਂ ਕਰ ਰਿਹਾ।
ਇਹ ਹੁਣ ਜੋ ਵੋਟਾਂ ਮਾਂ ਖੜਿਆ ਤਾਂ ਦੱਸ ਕੁਰਸੀ ਛੱਡੀ ਕਪਿਲ ਸ਼ਰਮਾ ਕੇ ਸੋ ਕੀ ਛੱਡੀ ਵੀਰ ਕੁਰਸੀ ਸਾਰੇ ਟੱਬਰ ਤਾਂ ਰੋਣ ਲੱਗ ਗਿਆ ਜਦ ਜੋ ਕਹਿ ਲਓ ਚੰਨੀ ਨੂੰ ਮੁੱਖ ਮੰਤਰੀ ਕੁਰਸੀ ਵਾ ਐਲਾਨ ਕਰਿਆ ਵੀ ਇਹ ਉਮੀਦਵਾਰ ਹੋਵੇਗਾ ਇਸ ਕੁੜੀ ਵੀ ਕਹਿ ਰਹੀ ਗਾ ਪਾਪਾ ਮੇਰਾ ਕਹਾ ਅੱਗਾ ਬਹੁਤ ਵਧੀਆ ਕੰਮ ਕਰੇਗਾ ਔਰ ਨਵਜੋਤ ਸਿੱਧੂ ਵੀ ਕਹਿ ਰਹੀ ਬੀਬੀ ਆ ਮੇਰੇ ਘਰ ਵਾਲੇ ਬਣਾਓ ਇਹੋ ਸ਼ੇਪ 'ਚ ਮੈਂ ਜ਼ਿਆਦਾ ਕਾਬਲੀਅਤ ਇਹ ਕਾਬਲੀਅਤ ਥਾਰੇ ਵਿੱਚ ਮਾਂ ਸਾਰਾ ਕੁਛ ਥਾਰੇ ਵਿੱਚ ਮੈਂ ਫਿਰ ਥੰਮ ਕਹਿ ਰਹੇ ਜੀ ਕਹਾ ਮੈਂ ਕੁਰਸੀ ਖਾਤਰ ਨਹੀਂ ਕਦੇ ਉਹ ਚੀਜ਼ਾਂ ਕਰੀਆਂ ਮਤਲਬ ਸਮਝ ਮੈਂ ਨਹੀਂ ਆਉਂਦੀ ਉਹ ਰਾਜਨੀਤੀ ਹੋ ਕਿਸ ਤਰ੍ਹਾਂ ਕੀ ਰਹੀ ਬਾਕੀ ਕੁਰਸੀ ਪਾ ਦੇ ਸਾਡਾ ਕੁਰਸੀ ਛੱਡੀ ਨਹੀਂ ਲੋਕਾਂ ਨੇ ਤਾਰਿਆ ਕੁਰਸੀ 'ਤੇ ਵੋਟਾਂ ਨਹੀਂ ਪਾਈਆਂ ਔਰ ਪ੍ਰਧਾਨਗੀ ਵਾਲੀ ਕੁਰਸੀ 'ਤੇ ਦਿੱਲੀ ਵਾਲਿਆਂ ਧੱਕਾ ਲਗਾਤਾਰ ਤਿਆ ਤਲਾ ਸਿੱਧੂ ਸਾਹਿਬ ਕੁਰਸੀ ਆਪ ਨਹੀਂ ਛੱਡੀ ਸਨ ਲੋਕਾਂ ਨੇ ਛਡਵਾਈ ਮਾੜੇ ਮੋਟੇ ਇਸ ਚੀਜ਼ ਦਾ ਖਿਆਲ ਕਰੇ ਕਰੋ ਕੈਪਟਨ ਕਹੇ ਕਰਤਾ ਕਾ ਨਾ ਖੇਲਣਾ ਨਾ ਖੇਲਣ ਦੇਗੇ ਅੱਗਾ ਜੋ ਮਰਜ਼ੀ ਕਹਿ ਲਿਓ ਥਾਂ ਸੱਚਾਈ ਦੱਸਣੇ ਦੀ ਲੋੜ ਨਹੀਂ ਹੁੰਦੀ ਵੱਧ ਉਹ ਆਪਣੇ ਆਪ ਦਿਖਣ ਲੱਗ ਜਾ ਵੀਰੇ ਆਪਣੇ ਆਪ ਸਿੱਧੂ ਨੇ ਇੱਟ ਨਾਲ ਇੱਟ ਖੜਕਾਤੀ ਇਬ ਰੋੜੀ ਕੁੱਟਣੀ ਬਾਕੀ ਵਾ ਚੱਲ ਰਿਹਾ ਕੰਮ ਇਹੋ ਕੰਮ ਹੋ ਗਿਆ ਔਰ ਉੱਧਰ ਭਗਵੰਤ ਮਾਨ ਕੀ ਨਹੀਂ ਮੈਨੂੰ ਸਮਝ ਮੈਂ ਆਉਂਦੀ ਵੀਰਾ ਹਿਮਾਚਲ ਰੋਡ ਸ਼ੋਅ ਮੈਂ ਕਹਾ ਪੰਜਾਬ ਵਾਲਿਆਂ ਨੂੰ ਟੈਲੀਫੋਨ ਕਰਕੇ ਪੁੱਛ ਲਿਓ ਕਹਾ 20 ਦਿਨ ਦੇ ਵਿੱਚ ਆ ਭ੍ਰਿਸ਼ਟਾਚਾਰ ਪੂਰੀ ਤਰ੍ਹਾਂ ਖਤਮ ਕਰਤੇ ਆ ਕਹਾ ਵੀ ਥੰਮ ਆਮ ਆਦਮੀ ਪਾਰਟੀ ਨੂੰ ਹਿਮਾਚਲ ਦੇ ਵਿੱਚ ਮੈਂ ਵੀ ਇੱਕ ਮੌਕਾ ਦਿਓ ਕੀ ਵੋ ਹਿਮਾਚਲ ਕਿਹੜਾ ਦੂਰ ਵੀਰ ਹਿਮਾਚਲ ਵਾਲਿਆਂ ਨੂੰ ਮੈਂ ਇੱਕ ਬਾਤ ਕਹਾਂ ਵੀ ਹਿਮਾਚਲ ਕਿਹੜਾ ਦੂਰ ਵੀਰ ਹੈ ਬਹੁਤ ਨੇੜੇ ਹਿਮਾਚਲ ਹੈ ਬਹੁਤ ਹੀ ਦੂਰ ਹੈ ਨਹੀਂ ਪੰਜਾਬ ਆ ਕੇ ਉਹ ਪੁੱਛਿਓ ਹਿਮਾਚਲ ਵਾਲੇ ਹੋ ਬਈ 10 ਦਿਨਾਂ ਦੇ ਵਿੱਚ ਮਾਂ 12 ਦਿਨਾਂ ਦੇ ਵਿੱਚ ਮਾਂ ਇਹੋ ਜਿਹੜੇ ਜੋ 10-20 ਦਿਨਾਂ ਦੀ ਸਰਕਾਰ ਚੱਲੀ ਹਲੇ 10 ਤੋਂ 12 ਘੰਟੇ ਕੇ ਕੱਟ ਲੱਗਣੇ ਸ਼ੁਰੂ ਹੋ ਗਏ ਗਰਮੀ ਸ਼ੁਰੂ ਹੋਣ 'ਤੇ ਪਹਿਲਾਂ ਹੀ ਉਹ ਕੰਮ ਹੋ ਰਿਹਾ ਵੀਰ ਰਾਤ ਨੂੰ ਜਾਗ ਕੇ ਰਾਤਾਂ ਕੱਟਣੀਆਂ ਮਾਂ 2:30-2:30 ਵਜੇ ਰਾਤ ਨੂੰ ਲਾਈਟ ਚੱਲੀ ਆ ਵੀਰ ਟਰੱਕ ਯੂਨੀਅਨ ਦੇ ਵਿੱਚ ਮਾਂ ਅੱਜ ਵੀ ਖੁਦੋ ਖੁੰਡੀ ਚੱਲ ਰਹੀ ਦਿਨ ਰਾਤ ਉੱਥਾਂ ਡਾਂਗਾ ਚੱਲ ਰਹੀਆਂ ਲਾਅ ਐਂਡ ਆਰਡਰ ਕਿਆ ਬਣ ਗਿਆ ਦਿਨ ਦਿਹਾੜੇ ਕਦੇ ਕਾਂਗਰਸੀਆਂ ਦਾ ਬੰਦਾ ਮਾਰ ਦਿਆਂ ਕਦੇ ਗੈਂਗਸਟਰ ਕਿਸੇ ਨੂੰ ਢਾ ਲਿਆ ਕਦੇ ਕਿਸੇ ਨੂੰ ਢਾ ਲਿਆ ਹਰ 19 ਦਿਨ ਹਲੇ ਸਰਕਾਰ ਬਣੀ ਨੂੰ ਹੋਏ ਜਿੰਨੇ ਦਿਨ ਉਹ ਕਹਿ ਲਓ ਪੂਰਾ ਕਤਲ ਹੋ ਗਏ ਪੰਜਾਬ ਦੇ ਵਿੱਚ ਮਾਂ ਪੰਜਾਬ ਪੰਜਾਬ ਕੀ ਬਾਤ ਕਰ ਰਹੇ ਹੋ ਜੋ ਗੁਜਰਾਤ ਹਿਮਾਚਲ ਇਹੋ ਕਹਿ ਲਓ ਵੀਰ ਕਿਤੇ ਨਾ ਕਿਤੇ ਇਹੋ ਕਹਿ ਲਓ ਪੰਜਾਬ ਦੇ ਵਿੱਚ ਮੈਂ ਜੋ ਹਾਲਾਤ ਕਾਫੀ ਚਿੰਤਾਜਨਕ ਬਣ ਗਏ ਇਤਨੇ ਝੂਠ ਚਲੋ ਠੀਕ ਵੀਰ 10-12 ਦਿਨ ਲੋਕ ਕਹਿ ਰਹੇ ਜੀ 70 ਦਿਨ ਕਾ ਕਹਾ ਇਹੋ ਜਿਹੜੀ ਜੜ੍ਹਾਂ 70 ਦਿਨ ਕੇ ਜਿਹੜੇ 70 ਸਾਲ ਕੀਆਂ ਇਤਨੀ ਛੇਤੀ ਕਿਸ ਤਰ੍ਹਾਂ ਸਾਫ਼ ਹੋ ਜਾਏਗੀਆਂ ਪਰ ਜਿਹੜੇ ਫੈਸਲੇ ਥਾਨਾ ਦੇਣ ਨੂੰ ਕਿਹਾ ਬਾਤ ਉਹ ਕਰੋ ਥੰਮ ਬਾਤ ਉਹ ਕਰੋ ਮੁਫ਼ਤ ਬਿਜਲੀ ਦੇਤੀ ਕਿਸੇ ਨੂੰ ਪੰਜਾਬ ਦੇ ਪਾਣੀਆਂ ਦੇ ਬਾਰੇ ਬੋਲਿਆ ਕਿਸੇ ਨੇ ਕੋਈ ਸੱਜਣ ਰਿਸ਼ਤੇਦਾਰ ਬੇਲੀ ਥਾਰਾ ਜਾ ਕੇ ਪੰਜਾਬਾਂ ਪੁੱਛਿਓ ਪੰਜਾਬ ਦੇ ਪਿੰਡਾਂ ਦੇ ਲੋਕਾਂ ਨੂੰ ਪੁੱਛਿਓ ਜਾਗਾ ਵੀ ਚਿੱਪ ਵਾਲੇ ਮੀਟਰਾਂ ਬਾਰੇ ਮੈਂ ਵੀ ਚਿੱਪ ਵਾਲੇ ਮੀਟਰ ਲੱਗੇ ਕਿਆ ਹੋਵੇਗਾ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਬਾਰੇ ਮੈਂ ਪੁੱਛਿਓ ਪੰਜਾਬ ਦੇ ਰੁਜ਼ਗਾਰ ਨੌਜਵਾਨ ਮੁੰਡੇ ਦੇ ਭੱਤਿਆਂ ਬਾਰੇ ਜਾ ਕੇ ਪੁੱਛਿਓ ਨੌਜਵਾਨ ਨੌਕਰੀਆਂ ਦੇ ਬਾਰੇ ਮੈਂ ਪੁੱਛਿਓ ਨਸ਼ੇ ਵੇਚਣ ਵਾਲਿਆਂ ਨਾਲ ਯਾਰੀ ਕਿਸ ਤਰ੍ਹਾਂ ਇਸਕੇ ਬਾਰੇ ਮੈਂ ਜ਼ਰੂਰ ਪੁੱਛਿਓ ਪੰਜਾਬ ਦੇ ਵਿੱਚ ਬਜ਼ੁਰਗ ਅਪੰਗ ਵਿਅਕਤੀਆਂ ਦੀ ਪੈਨਸ਼ਨ ਦੇ ਬਾਰੇ ਮੈਂ ਪੁੱਛਿਓ ਪੰਜਾਬ ਦੀਆਂ ਔਰਤਾਂ ਨੂੰ 1000-1000 ਦੇ ਤਿਆ ਇਸਕੇ ਬਾਰੇ ਮੈਂ ਪੁੱਛਿਓ ਮੁਹੱਲਾ ਕਲੀਨਿਕ ਕਿਤੇ ਰੱਖਿਆ ਕੋਈ ਨੀਂਹ ਪੱਥਰ ਕੋਈ ਚਾਦਰਾਂ ਦਾ ਤੰਬੂਆਂ ਗ੍ਰਾਂਤ ਲਾਗਾ ਖੋਲ੍ਹੇ ਕਿਤੇ ਕਲੀਨਿਕ ਇਸਕੇ ਬਾਰੇ ਮੈਂ ਜ਼ਰੂਰ ਪੁੱਛਿਓ ਕਿਤਨੇ ਖੁੱਲ੍ਹ ਗਏ ਪੰਜਾਬ ਦੇ ਪਿੰਡਾਂ ਮਾਂ ਸੀਵਰੇਜ ਸਿਸਟਮ ਦਾ ਕੰਮ ਸ਼ੁਰੂ ਕਰਿਆ ਕੋਈ ਰੱਖਿਆ ਨੀਂਹ ਪੱਥਰ ਇਸਕੇ ਬਾਰੇ ਮੈਂ ਜ਼ਰੂਰ ਪੁੱਛਿਓ ਮਜ਼ਾਕ ਬਹੁਤ ਸੋਹਣਾ ਕਰ ਲਿਆ ਦੋਏਵ ਜਦੋਂ ਚੰਨੀ ਦੇ ਵੀ 4 ਚੰਦ ਅੱਗੇ ਜਵਾਰਾ ਚੰਨੀ ਨੇ ਤਾਂ ਜੋ ਵਾਅਦੇ ਕਰੇ ਤੇ ਚਲੋ 2-4 ਪੂਰੇ ਵੀ ਕਰ ਗਿਆ ਚੰਨੀ ਡੀਜ਼ਲ ਦਾ ਰੇਟ ਵੀ ਘੱਟ ਕਰ ਗਿਆ ਪੈਟਰੋਲ ਦਾ ਵੀ ਰੇਟ ਘੱਟ ਕਰ ਗਿਆ ਉਹ ਤਾਂ ਗੱਲਾਂ ਨਾਲੇ ਸਾਰੀ ਜਾ ਰਹੇ ਦੋ ਫੈਸਲੇ ਕਰੇ ਕਹਿ ਜੀ ਕਹਾ ਇਹ ਸਕੂਲ ਕਿ ਕੋਈ ਫੀਸ ਨਹੀਂ ਵਧਾ ਸਕਦਾ ਇਹ ਬਹੁਤ ਬੜਾ ਫੈਸਲਾ ਇਸ ਮੈਂ ਨਾ ਸਰਕਾਰ ਦਾ ਪੈਸਾ ਲੱਗਿਆ ਨਾ ਕਿਸੇ ਦਾ ਪੈਸਾ ਲੱਗਿਆ ਇਸ ਨੂੰ ਉੱਥਾਂ ਚਲੋ ਠੀਕ ਹੈ ਜਦ ਹੋਵੇਗੇ ਹਾਲ ਤਾਂ ਚਲੇ ਰਿਹਾ ਕੰਮ ਲੋਕਾਂ ਤੋਂ ਐਡਮਿਸ਼ਨਾਂ ਕਰਾਤੀਆਂ ਬਾਅਦਵਾਂ ਦਾ ਫੈਸਲਾ ਦਿੱਤਾ ਇਹਨਾਂ ਨੇ ਬਾਅਦਵਾਂ ਫੈਸਲਾ ਦਿਆ ਔਰ ਝੂਠ ਚੱਲ ਰਿਹਾ ਵਾ ਮਹਿਕਮੇ ਦੀ ਬਾਤ ਕਰਾਂ ਟਰੱਕ ਜੀ ਨੂੰ ਵੀ ਡਾਂਗਾ ਖੜਕ ਰਹੀਆਂ ਵੀਰ ਡਾਂਗਾ ਖੜਕ ਰਹੀਆਂ ਥਾਂ ਰੋਜ਼ ਸੁਣ ਰਹੇ ਮਾਤਰ ਜਿਹੜਾ ਦੂਰ ਆ ਗਾ ਪੁੱਛੋ ਰ ਇਹ ਲੋਕ ਕਹਿੰਗੇ ਜੀ ਲਾਡਾ ਭਗਵੰਤ ਨੂੰ ਮਿੱਤਰ ਮੈਂ ਵੀਰ ਜਿਹੜੀ ਬਾਤ ਕਹੀ ਉਸ ਬਾਤ ਦੇ ਉੱਪਰ ਚੱਲ ਰਿਹਾ ਕੇਜਰੀਵਾਲ ਨੇ ਕਿਆ ਕਿਹਾ ਤਾ ਦੇਖੀਏ ਹਮਾਰਾ ਜਬ ਕਹਾ ਸਰਕਾਰ ਬਣ ਜਾਏਗਾ ਪੰਜਾਬ ਕੇ ਵਿੱਚ ਮਾਂ ਕਹਾ ਪਹਿਲੀ ਵਿਧਾਨ ਸਭਾ ਕੇ ਅੰਦਰ ਭਗਵੰਤ ਮਾਨ ਕਾ ਪੈਨ ਚਲੇਗਾ 300 ਯੂਨਿਟ ਆਪਕੋ ਫ੍ਰੀ ਦੇਂਗੇ
देती 300 यूनिट कोई बोलिया ये हरभजन मीटर लाइन नू फिर रहा दस यो बातां मारा गल्लां गल कड़ा बना लियो जितना मर्जी इसका कुछ नहीं बनता फिर यो चीज़ां नाल कुछ नहीं हुंदा पर लोकां नू फिर राहत की लोड़। चलो गल लाडा डिस्कशन वाले प्रोग्राम विच मैं यो अज दीआं बड़ियां खबरां कल उसी टाइम करेंगे थारे नाल फिर सीधी गलबात इफ सारे लाडे की प्यार भरी सत श्री अकाल।